वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। देखी आवाज आउंदी इधर लाइक ते। वाहिगुरु जी का खालसा, वाहिगुरु जी की फतेह। गुरु प्यारिओ, आओ आपां बेनती कीती सी तुहानू कि अज गुरु नानक साहब महाराज सच्चे पातशाह दी चरण छोह प्राप्त धरती गुरद्वारा श्री बेर साहब, जिथे बेदबियां आपां वेखदे आं भी थावां थावां ते हो रही ने, पिंडां दे गुरद्वारियां सब विच भी हो रही ने, पंजाब च बेदबियां दा जिहड़ा दौर आ थमण दा नां ही नहीं लै रहा। परंतु अफसोस है कि जिहड़ी अज दी घटना हैगी है, इह सवेरे 9:30 बजे दी घटना, ते मेरियां अज दो तरीकां सीगियां कोर्ट दियां, एक मोगे ते एक लुधियाणे। मैनूं 2:30 बजे लुधियाणे पता लगदा कि अज बेदबी करन दी कोशिश कीती आ किसे ने अपने गुरद्वारा श्री बेर साहब। हुण गुरद्वारा बेर साहब विच उह बंदा किवें जांदा हैगा? देखो, जे पिंड दा कोई गुरद्वारा साहब होवे ते असी गल करिए भी उत्थे प्रबंध नहीं हैगा या उत्थे इनकम दी घाट आ, इनकम सोर्स घट हैगे आ, उत्थे कोई पहरेदार दी प्रोविजन नहीं हैगी, जां इदां आपां सारी गल सोचदे आ ना, ते आपां कहिंदे आ भी पहरेदारी करो, चाकरी करो। हुण मैं तुहानूं कोशिश करूँगा भी मेरे, क्योंकि मैनू इन्ना कोई तजर्बा नहीं हैगा कि मैं इहदे विच नाल आह फोटोआं वगैरह एडजस्ट कर सकां, परंतु मैं तुहानूं दूजे मोबाइल तों फोटो दिखाउणा आ कि उस बंदे दी वेशभूषा की सी, मतलब उहदी वेशभूषा किहो जी आ, ते के किदां दा उह बंदा हैगा, उहदी वक्खरी दिख हैगी आ, क्योंकि वो आधार कार्ड वगैरह सदके जावा नौजवान वीर के जोड़े जोड़ा घर सेवा करते सीगे, तो उन्होंने हाथ च लग गए वो आधार कार्ड वगैरह। उन्हें महंत का मतलब आ जोड़े खुसरे जिन्होंने आप कहने जोड़े, मतलब महंत जोड़े ये मंगते हैं पिंडा में, कार्ड आधार कार्ड बनया से सारा कुछ इदा का बनया। जो मेरे को सारी गल गई है तो मैं मौजूदा अफसर ना गल की थी, आ हुण संगत जी देखण दी कोशिश करो भी पहली फोटो उहदी इदां दी हैगी, एक दूसरा उहदा आ आधार कार्ड हैगा, तीसरा फिर उहदा आ आधार कार्ड हैगा दूजा पासा वा, चौथी आ कोई होर उहदी इदां एक आ उहदे बैग विच्चों मिलिया, एक आ इतों पता लगता कि आ उन्हें वह महंतों का जोड़ा है ना सारा करया होया, सारा कुछ भी मैं महंता मैं नंबर भी दिता होया उत्ते। देखो हुण किहड़ी वेशभूषा विच लोग जिहड़े आने शुरू हो गए ने। हुण अगली गल जिहड़ी उदू अगली अगे जा के आ एक उहदी चिट्ठी भी आ जी, उहनूं मंगण दा जिवें सारा भी जाणदा पिंडां च इदां दा कुछ शायद ना पढ़ सकदा हो तुसीं। उदू अगे एक फिर आह नौजवान वर्गी पिक भी वो बैग चो बरामद हुई है। हुण वेखो पिछलियां पिक सारिया दे नालों तस्वीर नालों आ जिहड़ा आ असली हैगा, ते आ तुसीं देख सकते हो शायद पैरां विच घुंगरू पाए दिखदे होणगे। हुण जिहड़े बंदे दे पैरां च घुंगरू पाए आ, गजरे पाए हुए आ, मतलब कि वह शक्की जी हालात आ, ते हैरानगी आ भी ये बंदा रागी सिंघां तक किदां पहुँच गया, पहरेदार कित्थे सीगे, खुदा दा खासदा जे उत्थे संगत वाले ना हिम्मत करदे, लोकल संगत ना फड़दे ते उह की भाणा वापरदा भला, किधर नूं जांदी गल। मतलब के साडे इतिहासक स्थानां दे उत्ते भी साडी पहरेदारी इन्नी कमजोर हैगी आ। फिर की करदे हैगे आ, फिर पुलिस प्रशासन नूं इन्हां ने 9:30 बजे फड़ा दित्ता सीगा। पिछे उहदी कोई पैरवाई नहीं, मतलब किसी ने की भी जां कोई मैनेजर साहब उत्थे गए होण जां उत्थे सत्कारयोग ग्रंथी साहब गए होण। मैं 5:30 बजे आया, 9 बजे की घटना 9:30 बजे की वापरी हुई है, तो मैं 5:30 बजे आया हैगा। शाबाश है, मैं कहना प्रशासन के SSP साहब ना मेरी गल हुई, मैं क्या भी भाई कितने ये किसी तरह का कोई धक्का वगैरह ना हो, क्योंकि मैनू ए लगता सी भी महंत आ। तो हैरानगी उदों हुई भी जदों मतलब ये निकलिया भी जेंडर, मतलब मेल है तो मर्द आ,
ਮਰਦ ਦੇ ਸਾਰੇ ਅੰਗ ਆਪਦੇ। ਹੁਣ ਮੈਂ ਸਪਸ਼ਟ ਜੀ ਤੁਹਾਨੂੰ ਗੱਲ ਕਰਾਂ ਵੀ ਡਾਕਟਰੀ ਮੋਇਨਾ ਜਦੋਂ ਮੁੜ ਕੇ ਸ਼ਾਮੀ ਫਿਰ ਕਾਫੀ ਚਿਰ SPD ਸਾਹਿਬ ਨਾਲ ਜਾਂ ਉੱਥੋਂ ਦੇ SHO ਸਾਹਿਬ ਜਾਂ ਜਿੰਨੇ ਵੀ ਅਧਿਕਾਰੀ ਸੀ ਉਹਨਾਂ ਨਾਲ ਬੈਠੇ ਹਾਂ, ਤਾਂ ਉਹਨਾਂ ਨੇ ਦੱਸਿਆ ਵੀ ਇਹ ਮਰਦ ਆ। ਗੁਰਸ਼ਰਨ ਨੂੰ ਕਿਹਾ ਸ਼ੇਅਰ ਕਰਦੇ ਇੱਧਰ ਵੀ ਇਹ ਮਰਦ ਹੈਗਾ। ਅਤੇ ਜੇ ਇਹ ਵੇਖੋ ਹੁਣ ਉਹ ਮਰਦ ਦੀ ਮਤਲਬ ਲਿੰਗ ਦੇ ਵਿੱਚ ਹੈਗਾ ਆਦਮੀ, ਅਤੇ ਮਰਦ ਦੇ ਲਿੰਗ ਵਿੱਚ ਹੋਣ ਕਰਕੇ ਅਤੇ ਬਣਿਆ ਹੋਇਆ ਖੁਸਰਾ, ਫਿਰ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਭਾਈ ਇਹਦੇ 'ਤੇ FIR ਭਾਵੇਂ ਘੱਟ ਦਿਹਾੜੀ ਅਟਕ ਕੇ ਕਰ ਲਿਓ, ਭਾਵੇਂ ਰੁਕ ਜਾਓ, ਪਰੰਤੂ ਸਾਨੂੰ ਇਹਦਾ ਪਿਛਲਾ ਪਾਸਾ ਕੱਢ ਕੇ ਦਿਓ ਵੀ ਆਇਆ ਕਿੱਥੋਂ ਆ। ਅੱਜ ਤੱਕ ਨਿਰੰਤਰ ਇਹ ਬੇਦਬੀਆਂ ਜਾਰੀ ਹੋਈ ਹੈਗੀਆਂ ਆ। ਮਤਲਬ ਇਹੋ ਜਿਹੇ ਬੰਦੇ ਗੁਰੂ ਘਰਾਂ 'ਚ ਹੀ ਕਿਉਂ ਵੜਦੇ ਆਣ ਕੇ? ਫਿਰ ਉਹਨੂੰ ਰਾਗੀਆਂ ਮਤਲਬ ਕਿਉਂਕਿ ਹਜੇ ਤੱਕ ਨਾ ਸ਼੍ਰੋਮਣੀ ਕਮੇਟੀ ਨੇ ਉਹ CCTV ਫੁਟੇਜ ਵੀ ਜਿਹੜੀ ਹੈਗੀ ਆ ਹਜੇ ਤੱਕ ਜਨਤਕ ਨਹੀਂ ਕੀਤੀ ਹੈਗੀ। ਸਵੇਰ ਤੋਂ ਸਿੰਘ ਚਲੋ ਜਿੰਨੀ ਜੋਗੇ ਸੀ ਉੱਥੇ ਮਹੱਤੜ ਗਰੀਬੜੇ ਸਿੰਘ ਉੱਥੇ ਖੜ੍ਹੇ ਹੋਏ ਸੀਗੇ, ਬਟ ਮੈਂ ਤਾਂ ਲੇਟ ਕਾਫੀ ਲੇਟ ਆਇਆ ਹੈਗਾ। ਚਲੋ ਪ੍ਰਸ਼ਾਸਨ ਨੇ ਗੱਲ ਕਹੀ ਆ ਵੀ ਅਸੀਂ ਕਰਦੇ ਹਾਂ ਸਾਰਾ ਕੁਛ। ਮੈਂ ਉਹਨਾਂ ਨੂੰ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈਗੀ ਆ, ਮੈਂ ਤੁਹਾਡੇ ਕੋਲ ਤਾਂ ਇਹ ਮੁੱਦਾ ਰੱਖਣ ਦੀ ਜਿਹੜੀ ਗੱਲ ਕੀਤੀ ਆ ਕਿ ਕਮ ਸੇ ਕਮ ਉਹਦਾ ਪਿਛਲਾ ਬੈਕਗਰਾਊਂਡ ਅਤੇ ਪ੍ਰਸ਼ਾਸਨ ਨੂੰ ਫਿਜੀਕਲ ਮਿਲ ਕੇ ਵੀ ਕਿਹਾ ਸੀਗਾ, ਅਤੇ ਇੱਧਰ ਦੀ ਵੀ ਜੇ ਕੋਈ ਮਤਲਬ ਸੁਣਦੇ ਆ ਜਾਂ ਕਿਤੇ ਤੱਕ ਆਵਾਜ਼ ਜਾਂਦੀ ਆ, ਘੱਟੋ ਘੱਟ ਸਾਨੂੰ ਕਿਉਂਕਿ ਹੁਣ ਉਹ ਬਦਲੀ ਹੋਈ ਫਿਜ਼ਾ ਹੈਗੀ ਆ। ਜੇ ਤੁਸੀਂ ਕਹਿੰਦੇ ਬਦਲਾਵ ਆ ਤਾਂ ਬਦਲੀ ਹੋਈ ਫਿਜ਼ਾ ਆ। ਹੁਣ ਘੱਟੋ ਘੱਟ ਜਿਹੜੀ ਪੰਜਾਬ ਦੀ ਸਰਕਾਰ ਆ ਜਾਂ ਪੰਜਾਬ ਦਾ ਪ੍ਰਸ਼ਾਸਨ ਆ, ਘੱਟੋ ਘੱਟ ਇਸ ਚੀਜ਼ ਨੂੰ ਨੰਗਿਆਂ ਕਰਕੇ ਦੇਵੇ ਵੀ ਕੌਣ, ਕਿਉਂਕਿ ਹੁਣ ਸਾਡੇ ਕੋਲ ਤਾਂ ਇਨਵੈਸਟੀਗੇਸ਼ਨ ਨਹੀਂ ਹੈਗੀ। 9:30 ਜਿਹੜੀ ਜਦੋਂ ਵਾਪਰੀ ਆ ਅਤੇ ਇਹਨਾਂ ਨੇ ਉਹਨਾਂ ਨੂੰ ਦੇ ਦਿੱਤਾ ਹੋਇਆ, ਅਤੇ ਅਸੀਂ ਤਾਂ ਸ਼ਾਮੀ 5:30 ਉੱਥੇ ਪਹੁੰਚਦੇ ਹਾਂ। ਪਰੰਤੂ ਹੈਰਾਨਗੀ ਫਿਰ ਉਸ ਗੱਲ 'ਤੇ ਆਉਂਦੀ ਆ ਵੀ ਉੱਥੇ ਐਡਾ ਵੱਡਾ ਦੁਨੀਆਂ ਦਾ ਦੂਜਾ ਨਨਕਾਣਾ ਆ ਗੁਰਦੁਆਰਾ ਬੇਰ ਸਾਹਿਬ, ਦੁਨੀਆਂ ਦਾ ਦੂਜਾ ਨਨਕਾਣਾ, ਅਤੇ ਜੇ ਐਡੇ ਵੱਡੇ ਪ੍ਰਬੰਧ ਵਿੱਚ ਐਡੀ ਵੱਡੀ ਅਸਥਾਨ ਉੱਤੇ ਇਹੋ ਜਿਹੇ ਜਿਹੜੇ ਮਾੜੇ ਕਿਰਦਾਰ ਵਾਲੇ ਬੰਦੇ ਹੈਗੇ ਆ ਉਹ ਉੱਥੇ ਕੋਸ਼ਿਸ਼ ਕਰ ਲੈਂਦੇ ਹੈਗੇ ਜਾ ਕੇ, ਹਿੰਮਤ ਕਰ ਲੈਂਦੇ ਹੈਗੇ ਆ ਵੀ ਉੱਥੇ ਜਾ ਕੇ ਉੱਥੇ ਮਤਲਬ ਮਰਜ਼ਾਦਾ ਨੂੰ ਭੰਗ ਕਰਨ ਦੀ, ਅਤੇ ਫਿਰ ਦੂਜਿਆਂ ਦਾ ਕੀ ਹੋਏਗਾ? ਫਿਰ ਦੇਖੋ ਇੱਥੇ ਡੀਂਗਾ ਮਾਰਦੇ ਸਾਡੇ ਪ੍ਰਧਾਨ ਸਾਡੇ ਜਥੇਦਾਰ ਸਾਹ ਨਹੀਂ ਲੈਂਦੇ ਹੈਗੇ। ਜੇ ਕਿਸੇ ਮਹਾਤੜ ਧਮਾਤੜ ਨੂੰ ਉੱਥੇ ਕੁੱਟ ਕੇ ਉਹਦੇ ਪੁੜੇ ਲਾਲ ਕਰਨੇ ਹੋਣ ਤਾਂ ਇਹਨਾਂ ਕੋਲ ਟਾਈਮ ਹੈਗਾ, ਇਹਨਾਂ ਦੀ ਟਾਸਕ ਫੋਰਸ ਵੀ ਹੈਗੀ। ਅੱਜ ਮਰ ਗਈ ਸਾਰੀ ਟਾਸਕ ਫੋਰਸ, ਕਿੱਥੇ ਚਲੇ ਗਏ ਤੁਸੀਂ? ਕੀ ਮਤਲਬ ਅਸੀਂ ਮਤਲਬ ਕੀ ਹਜੇ ਕਾਹਦੀ ਵੇਟ ਵਿੱਚ ਬੈਠੇ ਹੋਏ ਹਾਂ? ਹੁਣ ਪ੍ਰਸ਼ਾਸਨ ਕੋਲ ਵੀ ਜਿਹੜੀ ਬੜੀ ਵੱਡੀ ਗੱਲ ਆ ਗਈ ਹੋਈ ਆ, ਕਿਉਂਕਿ ਪ੍ਰਸ਼ਾਸਨ ਕੋਲ ਬੜਾ ਵੱਡਾ ਮੌਕਾ ਬਣ ਗਿਆ ਹੋਇਆ ਇਸ ਗੱਲ ਦਾ ਕਿ ਉਹਨੇ ਵੇਸ਼ਭੂਸ਼ਾ ਖੁਸਰਿਆਂ ਵਾਲੀ ਆ, ਪੈਰਾਂ 'ਚ ਉਹਨੇ ਘੁੰਗਰੂ ਪਾਏ ਹੋਏ ਆ। ਮੈਂ ਦੁਬਾਰਾ ਵੀ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਫੋਟੋ ਦਿਖਾਉਣ ਦੀ ਕਿ ਇਹ ਇਹੋ ਜਿਹਾ ਬੰਦਾ ਤਾਂ ਦੂਰੋਂ ਹੀ ਪਛਾਣਿਆ ਜਾਂਦਾ ਹੈਗਾ ਕਿ ਇਹ ਕੌਣ ਆ ਕੀ ਆ। ਕਿ ਇਹ ਜਿਹੜਾ ਮੈਂ ਆਧਾਰ ਕਾਰਡ ਵਗੈਰਾ ਵੀ ਤੁਹਾਨੂੰ ਪਹਿਲਾਂ ਦਿਖਾ ਚੁੱਕਾ, ਪਰੰਤੂ ਮੈਂ ਇੱਕ ਵਾਰੀ ਫਿਰ ਚਾਹੂੰਗਾ ਵੀ ਮੈਂ ਤੁਹਾਨੂੰ ਦੁਬਾਰਾ ਇਹ ਫੋਟੋ ਦਿਖਾਵਾਂ ਵੀ ਆਹ ਵੇਖੋ, ਪੈਰਾਂ 'ਚ ਇਹਦੇ ਘੁੰਗਰੂ ਹੈ ਅਤੇ ਹੱਥਾਂ ਵਿੱਚ ਉਹ ਗਜਰੇ ਜਿਹਾ ਵਗੈਰਾ ਪਾਏ ਹੋਏ ਜਨਾਨੀਆਂ ਵਰਗਾ ਸਾਰਾ। ਮਤਲਬ ਦਿੱਖ ਤੋਂ ਹੀ ਉਹ ਲੱਗਦਾ ਕਿ ਓਪਰਾ ਬੰਦਾ ਹੈਗਾ ਅਤੇ ਇਹਦੇ ਮਨਸੂਬੇ ਚੰਗੇ ਨਹੀਂ ਹੈਗੇ, ਠੀਕ ਨਹੀਂ ਹੈਗੇ। ਕੀ ਜਿਹੜੇ ਆਮ ਸਿੱਖਾਂ ਨੂੰ ਕੁੱਟਦੇ ਹੋ, ਉਹਨਾਂ ਦੀਆਂ ਪੱਗਾਂ ਲਾਉਂਦੇ ਹੋ, ਉਹਨਾਂ ਦੇ ਡਾਂਗ ਫੇਰਦੇ ਹੋ, ਕੀ ਤੁਸੀਂ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਉੱਥੇ ਕੁੱਟੋ? ਕਮ ਸੇ ਕਮ ਇਸ ਬੰਦੇ ਨੂੰ ਜਿਹੜਾ ਚੋਬਦਾਰ ਹੈਗਾ ਉਹ ਜਿਹੜੇ ਉੱਥੇ ਸੇਵਾਦਾਰ ਹੈਗੇ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਵੀ ਇਹਨੂੰ ਪਾਸੇ ਜਾ ਕੇ ਪੁੱਛਿਆ ਜਾਵੇ ਭਾਈ ਤੂੰ ਕੌਣ ਆ, ਕੀ ਆ, ਕਿੱਥੋਂ ਆਇਆ, ਕੀ ਹੈ, ਹੈ ਨਾ? ਆਪ ਗੁਰੂ ਘਰ ਦੇ ਦਰਵਾਜ਼ੇ ਬੰਦ ਨਹੀਂ ਕਰ ਕੀਤੇ ਜਾ ਸਕਦੇ, ਚੌਂ ਵਰਨਾਂ ਲਈ ਖੁੱਲ੍ਹੇ ਆ। ਪਰੰਤੂ ਜਿਹੜਾ ਬੰਦਾ ਇੱਦਾਂ ਦੀ ਹਰਕਤ ਕਰਦਾ ਜਿਹਦੀ ਇਹੋ ਜਿਹੀ ਸ਼ੱਕੀ ਵੇਸ਼ਭੂਸ਼ਾ ਆ, ਅਤੇ ਉਹਨੂੰ ਮਤਲਬ ਫੜਨਾ, ਉਹਨੂੰ ਉੱਥੇ ਮੌਜੂਦਾ ਜਿਹੜੇ ਲੋਕ ਜਿਹੜੇ ਵੀਰ ਸਾਡੇ ਉਹ ਭਾਈ ਜਿਹੜੇ ਗੁਰੂ ਘਰ ਤੋਂ ਬੱਚੇ ਪਾਲਦੇ ਆ, ਸਾਰਾ ਉਹ ਗੁਰੂ ਘਰ ਤੋਂ ਉਹਨਾਂ ਦਾ ਪਰਿਵਾਰ ਪਾਲਦਾ ਹੈਗਾ ਅਤੇ ਗੁਰੂ ਦੀ ਚਾਕਰੀ ਉਹਨਾਂ ਨੂੰ ਮਿਲੀ ਆ, ਕਿੱਡੇ ਵੱਡੇ ਕਰਮਾਂ ਵਾਲੇ ਹੈਗੇ ਨੇ। ਚਲੋ ਪ੍ਰਬੰਧਕ ਮੈਂਬਰ ਜਾਂ ਦੂਜੇ ਤੀਜੇ ਉਹਨਾਂ ਦਾ ਤਾਂ ਹੋਊਗਾ, ਪਰੰਤੂ ਜਿਹੜੇ ਉੱਥੇ ਵਰਕਰ ਕੰਮ ਕਰ ਰਹੇ ਆ, ਜਿਹੜੇ ਸੇਵਾਦਾਰ ਕੰਮ ਕਰ ਰਹੇ ਆ, ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ, ਉਹ ਯਾਰੋ ਘੱਟੋ ਘੱਟ ਇੰਨੀ ਤਾਂ ਸ਼ਰਮ ਕਰੋ ਵੀ ਅਸੀਂ ਗੁਰੂ ਦਾ ਦਿੱਤਾ ਖਾਂਦੇ ਹਾਂ। ਜਿਸਕਾ ਦਿੱਤਾ ਖਾਵਣਾ ਤਿਸ ਕਹੀਏ ਸਵਾਸ, ਅਤੇ ਅਸੀਂ ਪਰਮੇਸ਼ੁਰ ਦਾ ਦਿੱਤਾ ਖਾਣ ਵਾਲੇ ਹਾਂ ਅਤੇ ਉਹਦੇ ਦਰ ਦੀ ਚਾਕਰੀ ਕਿਹੜੀ ਇਮਾਨਦਾਰੀ ਨਾਲ ਕਿਉਂ ਨਹੀਂ ਕਰਦੇ ਹੈਗੇ? ਸੋ ਇਸ ਕਰਕੇ ਭਾਈ ਮੇਰਾ ਅੱਜ ਤੁਹਾਡੇ ਕੋਲ ਇਹ ਸੁਨੇਹਾ ਪਹੁੰਚਾਉਣ ਦਾ, ਕਿਉਂਕਿ ਉਸ ਟਾਈਮ ਦੇ ਉੱਤੇ ਮੀਡੀਆ ਵਾਲੇ ਵੀ ਬਿਜ਼ੀ ਹੁੰਦੇ ਆ ਜਾਂ ਨਹੀਂ ਉਹ ਕੋਈ ਸਬੱਬ ਬਣ ਸਕਿਆ,
ਘੱਟੋ ਘੱਟ ਇਹ ਗੱਲ ਤਾਂ ਤੁਹਾਡੇ ਤੱਕ ਰੱਖੀ ਜਾਵੇ। ਅੱਜ ਤੁਸੀਂ ਅਸੀਂ ਸਾਰੇ ਜਾਣੇ ਜਿੰਨੇ ਵੀ ਹੈਗੇ ਹਾਂ ਇਸ ਗੱਲ ਲਈ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀਆਂ ਆਪਣੀਆਂ ਆਈਡੀਆਂ ਦੇ ਉੱਤੋਂ ਆਪਣੇ ਆਪਣੇ ਅਕਾਊਂਟਸ ਦੇ ਉੱਤੋਂ ਜਿੱਦਾਂ ਵੀ ਕਰ ਸਕਦੇ ਹਾਂ ਇਹ ਗੱਲ ਨੂੰ ਵੱਧ ਪ੍ਰਚਾਰੋ ਕਿ ਘੱਟੋ ਘੱਟ ਉਹ ਮੁਕਤਸਰ ਸਾਹਿਬ ਦਾ ਉਹਦਾ ਆਧਾਰ ਕਾਰਡ ਹੈਗਾ, ਕਿੱਥੇ ਸ਼੍ਰੀ ਮੁਕਤਸਰ ਸਾਹਿਬ, ਕਿੱਥੇ ਸੁਲਤਾਨਪੁਰ ਲੋਧੀ। ਹਾਂਜੀ, ਇੱਕ ਮਹੰਤ ਬੰਦਾ ਉਹਨੂੰ ਇੱਥੇ ਕੌਣ ਲੈ ਕੇ ਆਇਆ, ਉਹਨੇ ਕਿੱਥੋਂ, ਫਿਰ ਉਹਨਾਂ ਨੇ ਮੈਨੂੰ ਸੋਰੀ ਅਫਸਰਾਂ ਨੇ ਇਹ ਵੀ ਦੱਸਿਆ ਵੀ ਇਹਦੇ ਪਿੱਛੇ ਵੀ ਕੋਈ ਵਾਰਦਾਤਾਂ ਦੇ ਹੈਗੇ ਆ ਗੱਲ, ਇਹਨਾਂ ਨੇ ਚੋਰੀ ਚੂਰੀ ਕੀਤੀ ਹੋਈ ਆ ਜਾਂ ਇੱਦਾਂ ਦਾ ਕੋਈ ਮਾੜਾ ਇਹਦਾ ਹੈਗਾ, ਪਰੰਤੂ ਫਿਰ ਵੀ ਉਹ ਇਹੋ ਜਿਹਾ ਲੋਕਾਂ ਨੂੰ ਇਹ ਕਿੱਦਾਂ ਆ ਗਿਆ ਇੱਥੇ, ਇਹ ਸਾਰੀ ਗੱਲ ਜਿਹੜੀ ਇੱਕ ਬਹੁਤ ਵੱਡੀ ਇਨਵੈਸਟੀਗੇਸ਼ਨ ਮੰਗਦੀ ਹੈਗੀ ਆ। ਅਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਾਂ ਕਿ ਗੁਰਦੁਆਰਾ ਬੌਲੀ ਸਾਹਿਬ ਬਿਲਕੁਲ ਨੇੜੇ ਹੈ, ਪੈਲਸਾਂ ਵਿੱਚੋਂ ਆਪਣਾ ਹੁਕਮ ਮਹਾਰਾਜ ਦਾ ਸਰੂਪ ਲਿਜਾਣ ਦੀ ਮਨਾਹੀ ਕੀਤੀ ਹੋਈ ਹੈ ਨਾ ਪੈਲਸਾਂ ਵਿੱਚ। ਸ਼ਾਮੀ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਸੀ ਵੀ ਬਾਬਾ ਜੀ ਗੁਰਦੁਆਰਾ ਬੌਲੀ ਸਾਹਿਬ ਫੱਤੂਵਾਲ ਪਿੰਡ ਹੈਗਾ ਉੱਥੇ ਹੀ ਕਪੂਰਥਲੇ ਜ਼ਿਲ੍ਹੇ 'ਚ ਫੱਤੂਵਾਲ ਪਿੰਡ, ਇਹ ਘਟਨਾ ਵੀ ਇਹ ਵੀ ਜ਼ਰਾ ਮੈਂ ਤੁਹਾਡੇ ਨਾਲ ਸਾਂਝੀ ਕਰ ਜਾਵਾਂ ਕਿ ਕਾਫੀ ਵੀਰ ਜੁੜੇ ਹੋਏ ਆ ਫੱਤੂਵਾਲ ਪਿੰਡ ਕਪੂਰਥਲੇ ਜ਼ਿਲ੍ਹੇ ਦਾ, ਅਤੇ ਉੱਥੇ ਐਸ ਪੀ ਰਿਜੋਰਟ ਪੈਲਸ ਆ, ਅਤੇ ਪੈਲਸ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਵਿੱਚੋਂ ਗਿਆ ਆ। ਜਿਹੜੀ ਫੱਤੂਵਾਲ ਪਿੰਡ ਦੀ ਸ਼ਾਹਜਹਾਨਪੁਰ ਦੀ ਲੋਕਲ ਕਮੇਟੀ ਆ ਉਹ ਉੱਥੇ ਲੈ ਕੇ ਨਹੀਂ ਗਏ ਮਹਾਰਾਜ ਦਾ ਸਰੂਪ ਵੀ ਹੁਕਮਨਾਮਾ ਜਾਂ ਉਹਨਾਂ ਨੇ ਕਮੇਟੀ ਵਾਲਿਆਂ ਨੇ ਸਟੈਂਡ ਰੱਖਿਆ, ਪਰੰਤੂ ਸ਼੍ਰੋਮਣੀ ਕਮੇਟੀ ਕਿੱਥੇ ਚਲੇ ਗਿਆ ਮੈਨੇਜਰ, ਕਿੱਦਾਂ ਹੋਊਗਾ, ਕੌਣ ਮਰਿਆਦਾ ਬਹਾਲ ਕਰਾਊਗਾ। ਫਿਰ ਗੱਲ ਸਾਰੀ ਇਹੀ ਆ ਵੀ ਇਹ ਰੌਲ ਕਚੋਲਾ ਕਿਉਂ ਪੈ ਰਿਹਾ ਆ। ਜੇ ਹੁਣ ਆਪਾਂ ਗੱਲ ਕਰੀਏ ਤਾਂ ਫੱਤੂਵਾਲ ਪਿੰਡ ਛੋਟਾ ਜਿਹਾ ਪਿੰਡ ਆ, ਮੇਰੇ ਗੁਆਂਢ ਪਿੰਡ ਆ, ਪਰੰਤੂ ਉੱਥੇ ਉਹ ਆਮ ਸਿੱਖਾਂ ਨੇ ਤਾਂ ਸਟੈਂਡ ਲੈ ਲਿਆ ਹੈਗਾ ਕਿ ਅਸੀਂ ਮਹਾਰਾਜ ਦਾ ਸਰੂਪ ਪੈਲਸ ਵਿੱਚ ਨਹੀਂ ਲੈ ਕੇ ਜਾਣਾ, ਅਕਾਲ ਤਖਤ ਸਾਹਿਬ ਦੀ ਮਨਾਹੀ ਆ, ਪਰੰਤੂ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉੱਥੇ ਦੇ ਰਿਹਾ ਸਰੂਪ। ਹਾਂਜੀ, ਉਹ ਤੁਹਾਨੂੰ ਦਿਸ ਰਹੀ ਗੱਲ, ਪਰੰਤੂ ਜਿਹੜਾ ਬੰਦਾ ਮਾੜੀ ਨੀਅਤ ਦੇ ਨਾਲ ਮਾੜੇ ਮਨਸੂਬੇ ਦੇ ਨਾਲ ਦਰਬਾਰ ਸਾਹਿਬ ਅੰਦਰ ਜਾਂਦਾ, ਜੇ ਭਲਾ ਕੋਈ ਉਹ ਆਪਣੀ ਹਰਕਤ ਨੂੰ ਅੰਜਾਮ ਦੇਣ ਵਿੱਚ ਕਾਮਯਾਬ ਹੋ ਜਾਂਦਾ ਤਾਂ ਫਿਰ ਅਸੀਂ ਕਿਹਦੀ ਮਾਂ ਨੂੰ ਅਸੀਂ ਕਹਿੰਦੇ ਬਈ, ਹੈ ਨਾ। ਹੁਣ ਤੁਹਾਨੂੰ ਪ੍ਰਬੰਧ ਸੌਂਪਿਆ ਹੋਇਆ ਖਾਲਸਾ ਪੰਥ ਨੇ, ਤੁਸੀਂ ਕਹਿੰਦੇ ਅਸੀਂ ਇਲੈਕਟਡ ਬੋਡੀ ਹੋ, ਤੁਸੀਂ ਸਾਰਾ ਕੁਝ ਕਰਦੇ ਹੋ, ਪਰੰਤੂ ਤੁਸੀਂ ਕੀ ਗੱਲ ਨਿਗਰਾਨੀ, ਚਾਕਰੀ ਕੌਣ ਕਰੇਗਾ, ਕੌਣ ਕਰੇਗਾ ਚਾਕਰੀ, ਰੇਲ ਦੀ ਗੱਡੀ ਦੀਆਂ ਡੱਬੇ ਜਿਹੜੀਆਂ ਜਿਹੜੀਆਂ ਉੱਥੇ ਅਸੀਂ ਗੁਲਕਾ ਰੱਖ ਕੇ ਬੈਠੇ ਹੋਏ ਹੋਏ ਹਾਂ, ਸਾਨੂੰ ਉਹਦੇ ਵਿੱਚ ਪਾਉਣਾ ਅਫਸੋਸ ਆ ਵੀ ਸਾਡੇ ਆਪਣੇ ਜਿਹੜੇ ਆਗੂ ਬਣੇ ਹੋਏ ਆਗੂ ਆ ਉਹ ਅੱਜ ਕਹਿ ਰਹੇ ਆ ਜੀ ਨਹੀਂ ਜੀ ਮਾਇਆ ਜ਼ਰੂਰ ਗੋਲਕਾਂ 'ਚ ਪੈਣੀ ਚਾਹੀਦੀ ਆ ਜਿਨ੍ਹਾਂ ਦਾ ਕੋਈ ਸਵਾਰਥ ਪੂਰਾ ਹੁੰਦਾ, ਪਰੰਤੂ ਆਹ ਜਿਹੜੇ ਗੋਲਕਾਂ 'ਚ ਮਾਇਆ ਪਵਾਉਣ ਵਾਲਿਓ ਅਤੇ ਪਾਉਣ ਵਾਲਿਓ ਦੇਖ ਲਓ ਇਹ ਕਰਦੇ ਕੀ ਹੈ। ਹਾਂਜੀ, ਇਹੋ ਜਿਹੇ ਮਾੜੀ ਬਿਰਤੀ ਵਾਲੇ ਜਿਹੜਾ ਬੰਦਾ ਮਹੰਤ ਦਾ ਟੈਗ ਲਾ ਕੇ ਫਿਰਦਾ, ਪਰੰਤੂ ਮੈਡੀਕਲੀ ਡਾਕਟਰਾਂ ਨੇ ਸਪੱਸ਼ਟ ਕਰਤਾ ਵੀ ਇਹ ਕੋਈ ਮਹੰਤ ਮਹੁੰਤ ਨਹੀਂ ਹੈਗਾ, ਇਹ ਮਰਦ ਆ, ਮੇਲ ਜੈਂਡਰ ਹੈਗਾ। ਅਤੇ ਫਿਰ ਇਹਨਾਂ ਲੋਕਾਂ ਨੂੰ, ਕਿਉਂਕਿ ਕਮ ਸੇ ਕਮ ਜਿਹੜਾ ਛੱਕੀ ਬੰਦਾ ਜਿਹੜਾ ਪੈਰਾਂ 'ਚ ਘੁੰਗਰੂ ਪਾਈ ਫਿਰਦਾ, ਘੱਟੋ ਘੱਟ ਉਹਨੂੰ ਰੋਕ ਕੇ ਪੁੱਛੂਗਾ, ਕੌਣ ਪੁੱਛੂਗਾ, ਉਹ ਉੱਥੇ ਦਾ ਚੋਬਦਾਰ ਜਿਹੜੇ ਖੜ੍ਹੇ ਹੁੰਦੇ ਆ, ਜਿਹੜੇ ਸੇਵਾਦਾਰ ਖੜ੍ਹੇ ਹੁੰਦੇ ਆ, ਉਹਨਾਂ ਨੇ ਕਾਹਦੀ ਤਨਖਾਹ ਲੈਂਦੇ ਆ, ਕੀ ਕਰਦੇ ਆ। ਫਿਰ ਉੱਥੇ ਬਿਆਨ ਲਿਖਾਉਣ ਵਾਸਤੇ ਕਿਹਨੂੰ ਜਾਣਾ ਚਾਹੀਦਾ ਸੀ, ਉੱਥੋਂ ਦੇ ਮੈਨੇਜਰ ਸਾਹਿਬ ਨੂੰ ਜਾਣਾ ਚਾਹੀਦਾ ਸੀ, ਉੱਥੋਂ ਦੇ ਗ੍ਰੰਥੀ ਸਿੰਘ ਨੂੰ ਜਾਣਾ ਚਾਹੀਦਾ ਸੀਗਾ, ਐਡਾ ਵੱਡਾ ਪ੍ਰਬੰਧ। ਮੇਰਾ ਖਿਆਲ ਘੱਟੋ ਘੱਟ ਉੱਥੇ ਬਹੁਤਾ ਨਹੀਂ ਤਾਂ 50 ਪਲੱਸ ਮੁਲਾਜ਼ਮ ਹੋਣਗੇ, ਛੋਟੇ ਵੱਡੇ ਅਬਲ ਤਾਂ ਜ਼ਿਆਦਾ ਹੀ ਹੋਣਗੇ। ਪਰੰਤੂ ਉੱਥੇ ਮੈਂ ਸ਼ਾਮੀ ਕੋਈ ਸਾਰੇ ਦਿਹਾੜੀ ਨੌਜਵਾਨ ਉੱਥੇ ਬੈਠੇ ਰਹੇ, ਕੋਈ ਉੱਥੇ ਸ਼੍ਰੋਮਣੀ ਕਮੇਟੀ ਦਾ ਬੰਦਾ ਨਹੀਂ ਗਿਆ, ਕੋਈ ਗਿਆ ਨਹੀਂ, ਹੱਦ ਹੋ ਗਈ, ਇਤੀ ਮਾਰ ਪਈ ਕਰ ਲੈਣੇ, ਤੈਂ ਕੀ ਦਰਦ ਨਾ ਆਇਆ, ਇਹ ਫੌਜ ਕਾਹਦੇ ਵਾਸਤੇ ਰੱਖੀ ਹੋਈ ਆ। ਸੋ ਭਾਈ ਸਿੱਖੋ, ਇਸ ਘਟਨਾ ਤੋਂ ਅਸੀਂ ਸਿੱਖਿਆ ਲਈਏ, ਜਿਹੜੀਆਂ ਰੋਜ਼ ਰੋਜ਼ ਘਟਨਾ ਆਪਣੇ ਪਿੰਡਾਂ 'ਚ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਭਾਈ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਗ੍ਰੰਥੀ ਸਿੰਘ ਸਾਹਿਬਾਨ, ਆਪਣੇ ਘੱਟੋ ਘੱਟ ਪਹਿਰੇਦਾਰਾਂ ਦਾ ਇੰਤਜ਼ਾਮ ਕਰੋ ਭਾਈ, ਗੁਰਦੁਆਰਾ ਸਾਹਿਬ ਵਿੱਚ ਪਹਿਰੇਦਾਰ ਜੇ ਤੁਸੀਂ ਨਹੀਂ ਉੱਥੇ ਮਤਲਬ ਪ੍ਰੈਜੈਂਟ ਹੈਗੇ, ਹਾਜ਼ਰ ਨਹੀਂ ਹੈਗੇ ਜਾਂ ਤੁਹਾਨੂੰ ਕੋਈ ਜ਼ਰੂਰੀ ਕੰਮ ਆ, ਉੱਥੇ ਕਿਸੇ ਦੀ ਡਿਊਟੀ ਲਾ ਕੇ ਜਾਓ, ਕਿਉਂਕਿ ਦਿਨ ਵੇਲੇ ਲੋਕ ਵੀ ਨਹੀਂ ਲਾਇਆ ਜਾ ਸਕਦਾ, ਗੁਰੂ ਘਰ ਦਾ ਤਾਲਾ, ਗੁਰੂ ਘਰ ਨੂੰ ਤਾਲਾ ਵੀ ਨਹੀਂ ਲਾਇਆ ਜਾ ਸਕਦਾ, ਬਜ਼ੁਰਗਾਂ ਦੀ ਡਿਊਟੀ ਲਾਓ, ਘੱਟੋ ਘੱਟ ਆਪਣੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆਪਾਂ ਆਪਣੇ ਗੁਰਦੁਆਰਾ ਸਾਹਿਬ ਦੀ ਆਪ ਜਿਹੜੀ ਚੱਕਰੀ ਕਰੀਏ, ਤਾਂ ਕਿ ਇਹੋ ਜਿਹੇ ਜਿਹੜੇ ਗਲਤ ਮਨਸੂਬਿਆਂ ਵਾਲੇ ਲੋਕ ਹੈਗੇ ਉਹਨਾਂ ਉਹ ਕਿਤੇ ਆਪਣੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕਣ, ਕਿਉਂਕਿ ਕਈ ਤਰ੍ਹਾਂ ਦੀਆਂ ਅੱਜ ਕੱਲ੍ਹ ਗੱਲਾਂ ਚੱਲ ਰਹੀਆਂ ਨੇ, ਕਈ ਕੁਝ ਹੋ ਰਿਹਾ ਪੰਜਾਬ ਨੂੰ ਡਿਸਟਰਬ ਕਰਨ ਦੀ, ਇਹ ਇੱਕ ਸਾਜਿਸ਼ ਮੈਂ ਕਹਿ ਸਕਦਾ ਵਾਂ ਕਿ
ਇਹੋ ਜਿਹਾ ਲੋਕਾਂ ਕੋਲ ਕਰਾਈ ਜਾ ਰਹੀ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਸੱਚੇ ਪਾਤਸ਼ਾਹ ਦਾ ਐਡਾ ਵੱਡਾ ਸਥਾਨ ਆ, ਦੂਜਾ ਨਨਕਾਣਾ ਦੁਨੀਆ ਦਾ ਆਪਾਂ ਕਹਿੰਦੇ ਹਾਂ, ਜਿੱਥੇ 550 ਸਾਲਾਂ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ, ਇਤਿਹਾਸਿਕ ਸਥਾਨ ਆ, 14 ਮਹੀਨੇ ਤੋਂ ਦੇ ਲਗਭਗ ਕਾਫੀ ਦਿਨ ਉੱਤੇ 14 ਮਹੀਨੇ ਮਤਲਬ ਸੱਚੇ ਪਾਤਸ਼ਾਹ ਇੱਥੇ ਰਹਿ ਕੇ ਬੰਦਗੀ ਕੀਤੀ ਹੈਗੀ ਆ, ਦੁਨੀਆ ਦਾ ਭਲਾ ਕੀਤਾ ਵਾ, ਅਤੇ ਇਤਿਹਾਸਿਕ ਸਥਾਨ ਆ। ਜੇ ਗੁਰਦੁਆਰਾ ਬੇਰ ਸਾਹਿਬ ਵਰਗੇ ਇਤਿਹਾਸਿਕ ਸਥਾਨ ਦੇ ਉੱਤੇ ਅੱਜ ਇਹੋ ਜਿਹਾ ਮੰਦਾ ਬੰਦਾ ਵੜ ਜਾਂਦਾ ਵਾ, ਅਤੇ ਇਹ ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਤੋ ਇਹ ਗੱਲ ਹੈਗੀ ਜਿਹੜੀ, ਵੀ ਦੁਬਾਰਾ ਫਿਰ ਮੈਂ ਬੇਨਤੀ ਕਰਾਂ ਵੀ ਇਹਦਾ ਪਿਛਲਾ ਪਾਸਾ ਕਿੱਥੋਂ, ਕੌਣ, ਕੀ ਅਤੇ ਕਿਵੇਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਵੀ ਆਏ ਹਾਂ, ਉਹਨਾਂ ਨੇ ਸਾਡੀ ਗੱਲ ਸੁਣੀ ਵੀ ਠੀਕ ਤਰ੍ਹਾਂ ਹੈਗੀ ਆ, ਪਰੰਤੂ ਅਸੀਂ ਚਾਹੁੰਦੇ ਹਾਂ ਕਿ ਉਹ ਗੱਲ ਨੂੰ ਠੀਕ ਤਰ੍ਹਾਂ ਸੰਗਤ ਅੱਗੇ ਪੇਸ਼ ਕਰਨ, ਤਾਂ ਕਿ ਅਗਲੇ ਨੈਕਸਟ ਭਵਿੱਖ ਵਿੱਚ, ਅਗਲੇ ਦਿਨਾਂ ਵਿੱਚ ਕੋਈ ਸਾਨੂੰ ਇੱਦਾਂ ਦੀ ਮੰਦਭਾਗੀ ਖਬਰ ਸੁਣਨ ਨੂੰ ਨਾ ਮਿਲੇ। ਅਤੇ ਸਾਵਧਾਨ ਹੋਈਏ ਭਾਈ, ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ। ਇਹਨਾਂ ਜਿਹੜੀਆਂ ਘਟਨਾਵਾਂ ਤੋਂ, ਛਿਟਕਟ ਪੁਟਕਲ ਘਟਨਾਵਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਸਾਨੂੰ ਆਪਣੇ ਗੁਰੂ ਘਰਾਂ ਦੀ ਪਹਿਰੇਦਾਰੀ ਚੱਕਰੀ ਆਪ ਕਰਨੀ ਪਵੇਗੀ। ਕਿਉਂਕਿ ਜੇ ਇਤਿਹਾਸਿਕ ਸਥਾਨਾਂ ਦੀ ਗੱਲ ਇੱਦਾਂ ਹੋ ਰਹੀ ਆ, ਤਾਂ ਲੋਕਲ ਗੁਰਦੁਆਰਿਆਂ ਵਿੱਚ ਵੀ ਇਹੋ ਜਿਹੇ ਲੋਕ ਆਪਣੇ ਮਨਸੂਬੇ ਨੂੰ ਕਾਮਯਾਬ ਕਰ ਸਕਦੇ ਹੈਗੇ ਆ। ਸੋ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ, ਕਿਉਂਕਿ ਸਮਾਂ ਰਹਿੰਦਿਆਂ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ ਆ, ਜਦੋਂ ਕੋਈ ਇਹੋ ਜਿਹੀਆਂ ਘਟਨਾਵਾਂ ਦਾ ਦੌਰ ਕਿਤੇ ਨਾ ਕਿਤੇ ਚੱਲਦਾ ਰਹਿੰਦਾ ਤਾਂ, ਪਰ ਫਿਰ ਵੀ ਅਸੀਂ ਅਵੇਸਲੇ ਹਾਂ, ਅਸੀਂ ਅਵੇਸਲੇ ਨਾ ਹੋਈਏ, ਅਸੀਂ ਆਪਣਾ ਪਹਿਰੇਦਾਰੀ ਚੋਬਦਾਰੀ ਨੂੰ ਕਾਮਯਾਬ ਕਰੀਏ। ਅਤੇ ਜਿਹੜੀ ਇਹ ਗੱਲ ਹੋਈ ਆ, ਇਹ ਸਾਰੇ ਜਾਣੇ ਤਗੜੇ ਹੋ ਕੇ ਆਪਣਾ ਇਸ ਗੱਲ ਨੂੰ ਅੱਗੇ ਲੈ ਕੇ ਚੱਲੀਏ, ਜਿੱਥੇ ਜਿੱਥੇ ਵੀ ਤੁਹਾਡੀ ਪਹੁੰਚ ਪੈਂਦੀ ਹੈਗੀ ਆ, ਆਪਣਾ ਸੋਸ਼ਲ ਮੀਡੀਆ ਰਾਹੀਂ, ਅਖਬਾਰ ਰਾਹੀਂ, ਜਿੱਥੇ ਕਿੱਥੇ ਵੀ, ਮੈਂ ਕੋਸ਼ਿਸ਼ ਕਰਾਂਗਾ ਵੀ ਇਹ ਜਿਹੜੇ ਇਹ ਆਪਣੇ ਇਹਦੇ ਜਿਹੜੇ ਡਾਕੂਮੈਂਟ ਹੈਗੇ ਆ, ਜਿਹੜੇ ਅਵੇਲੇਬਲ ਹੋਏ ਆਪਣੇ ਕੋਲ, ਆਪਾਂ ਨੂੰ ਪ੍ਰਾਪਤ ਹੋਏ, ਮੈਂ ਤੁਹਾਨੂੰ ਕੁਛ ਵੀਰਾਂ ਨੂੰ ਭੇਜੇ ਵੀ ਆ ਅਤੇ ਅੱਗੇ ਭੇਜਾਂਗੇ ਵੀ। ਸੋ ਇਸ ਕਰਕੇ ਭਾਈ, ਅੱਜ ਮੰਦਭਾਗੀ ਘਟਨਾ ਹੁੰਦੇ ਹੁੰਦੇ ਬਚੀ ਹੈਗੀ ਆ, ਹੁੰਦਿਆਂ ਬਚੀ ਹੈਗੀ ਆ। ਉਹ ਸੱਚੇ ਪਾਤਸ਼ਾਹ ਦਾ ਵੀ ਸ਼ੁਕਰਾਨਾ ਕਰਦੇ ਹਾਂ ਵੀ ਜਿਨ੍ਹਾਂ ਨੇ, ਚਲੋ ਉੱਥੇ ਜਿਹੜੀ ਸੰਗਤ, ਸੁਹਿਰਦ ਸੰਗਤ ਜਿਹੜੀ ਉੱਥੇ ਆਪਣੇ ਪੰਡਾਲ ਵਿੱਚ, ਆਪਣੇ ਵਾਹਿਗੁਰੂ ਦਰਬਾਰ ਸਾਹਿਬ ਦੇ ਹਾਲ ਅੰਦਰ ਬੈਠੇ ਸੀ, ਉਹਨਾਂ ਨੇ ਉਹਨੂੰ ਫੜ ਫੁੜ ਕੇ ਅਤੇ ਚਲੋ ਇੱਧਰ ਉੱਧਰ ਕੀਤਾ, ਅਤੇ ਉਹਨੇ ਧੱਕਾ ਮੁੱਕੀ ਵੀ ਕਰਨ ਦੀ ਕੋਸ਼ਿਸ਼ ਕੀਤੀ ਆ, ਪਰੰਤੂ ਸਾਰੀ ਗੱਲ ਸੱਚ ਕੀ ਆ, ਜੇ ਵੀਡੀਓ ਫੁਟੇਜ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨੂੰ ਜਾਰੀ ਕਰੇ ਤਾਂ ਸਾਰਾ ਜ਼ਿਆਦਾ ਸੱਚ ਤਾਂ ਪ੍ਰਾਪਤ ਹੋ ਸਕਦਾ, ਕਿਉਂਕਿ ਹਜੇ ਤੱਕ ਉਹਨਾਂ ਨੇ ਕੋਈ ਵੀਡੀਓ ਜਿਹੜੀ CCTV ਫੁਟੇਜ ਜਨਤਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਦੋਸ਼ੀ ਨੂੰ ਪੁਲਿਸ ਦੇ ਹਵਾਲੇ ਜ਼ਰੂਰ ਕਰ ਦਿੱਤਾ ਗਿਆ ਆ, ਦੋਸ਼ੀ ਇਸ ਵੇਲੇ ਥਾਣੇ ਆ, ਅਤੇ 9 ਵਜੇ ਦੀ ਘਟਨਾ ਹੈਗੀ, 9:30 ਵਜੇ ਦੀ ਵਾਹਿਗੁਰੂ ਸਵੇਰ ਦੀ, ਪਰੰਤੂ ਆਪਾਂ 5:30 ਪਹੁੰਚੇ ਹਾਂ, ਕੁਝ ਨੌਜਵਾਨ ਵੀਰ ਉੱਥੇ ਸਵੇਰ ਦੇ ਲੱਗੇ ਹੋਏ ਸੀ, ਪਰੰਤੂ ਕੋਈ ਗੱਲ ਕਿਸੇ ਬੰਨੇ ਨਹੀਂ ਸੀ ਠੀਕ ਆਉਂਦੀ। ਅਤੇ ਚਲੋ ਅਸੀਂ ਫਿਰ ਵੀ ਜਿਹੜੇ ਮਾਨਯੋਗ SSP ਸਾਹਿਬ ਕਪੂਥਲਾ, ਸੁਲਤਾਨਪੁਰ ਲੋਧੀ ਚੱਲ ਕੇ ਆਏ, SPD ਸਾਹਿਬ ਵੀ ਮੇਰੇ ਜਾਂ ਆਉਂਦਿਆਂ ਨੂੰ ਉੱਥੇ ਆਏ ਹੋਏ ਸੀਗੇ, ਲੱਗੇ ਹੋਏ ਸੀਗੇ, ਸ਼ਾਬਾਸ਼ ਕਰ ਰਹੇ ਨੇ, ਕਰੋ। ਪਰੰਤੂ ਗੱਲ ਸਾਡੀ ਉੱਥੇ ਹੀ ਆ ਵੀ ਜੇ ਤੁਸੀਂ 295A ਦਾ ਪਰਚਾ ਦੇ ਕੇ ਉਹਨੂੰ ਜੇਲ੍ਹ ਭੇਜ ਦਿਓਗੇ ਤਾਂ ਗੱਲ ਉੱਥੇ ਰੱਦੂ ਬੱਦੂ ਹੋ ਜੂਗੀ। ਇਹ ਗੱਲ ਰੱਦੂ ਬੱਦੂ ਨਾ ਕੀਤੀ ਜਾਵੇ, ਇਹਦਾ ਪਿਛਲਾ ਪਾਸਾ ਇਹ, ਕਿਉਂਕਿ ਹੁਣ ਤਾਂ ਅੱਗੇ ਕਹਿੰਦੇ ਜੀ ਕੁਛ ਲੱਭਦਾ ਹੀ ਨਹੀਂ, ਉਦੋਂ ਕੋਲ ਡਾਕੂਮੈਂਟ ਨਹੀਂ, ਹੁਣ ਡਾਕੂਮੈਂਟ ਮਿਲ ਗਏ। ਮੁਕਤਸਰ ਸਾਹਿਬ ਦਾ ਉਹ ਰਹਿਣ ਵਾਲਾ, ਵੇਸ਼ਭੂਸ਼ਾ ਉਹਦੀ ਜਿਹੜੀ ਬਣਾਈ ਹੋਈ ਆ ਵੀ ਮੈਂ ਖੁਸਰਾ ਹਾਂ, ਪਰੰਤੂ ਹੈਗਾ ਮੇਲ ਜੈਂਡਰ, ਅਤੇ ਜੇ ਹਜੇ ਵੀ ਆਪਾਂ ਕਹੀਏ ਵੀ ਇਹਦੇ ਪਿੱਛੇ ਨਹੀਂ ਜਾ ਹੋ ਸਕਦਾ ਤਾਂ ਫਿਰ ਗੱਲ ਬੜੀ ਹਾਸੋਹੀਣੀ ਹੋਵੇਗੀ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਦਾਸ, ਖਿਮਾ ਦਾ ਜਾ ਚੁੱਕਿਆਂ। ਸੋ ਆਪਾਂ ਸਾਰੇ ਇਕੱਤਰ ਹੋ ਕੇ, ਰਲ ਮਿਲ ਕੇ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਪਹਿਰੇਦਾਰ ਦੀ ਡਿਊਟੀ ਨਿਭਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।